मेरा नाम सर रवि है, मैं तिरतुरा वाला हूं। अज एक शाम एक रवि सन ऑफ माल्टा दस धूरी का रहने वाला एक बंदा थाने हाजिर आया। थाने हाजिर आके उन्हें दसिया भी मेरे उसके मूँह काला किया हुआ सल के गारलैंड ऑफ जी स्लीपर जो पाई हुई थी तो वह जो सिर से वह गंजा किया हुआ सी। आशक ते भड़के लड़की दे परिवार वालिया ने आशक दा सिर गंजा ते मूँह काला कर जुत्तियां दा हार पा किया जलील। बीते दिनी माछीवाड़ा साहब विखे एक ब्याहे आशक जो कि धूरी का रहने वाला है नू माछीवाड़ा दी ही एक ब्योता लड़की नाल इश्क करना बहुत महंगा पै गया। जदों लड़की दे भड़के परिवारक मैंबरां ने इश्क आशक रवि दा सिर गंजा मूँह काला कर गल विच जुत्तियां दा हार पा के जलील कीता। अपनी हुई बेइज्जती तो बाद रवि मोटरसाइकिल ते सवार होकर जुत्तियां दा हार पा के माछीवाड़ा पुलिस थाना विखे शिकायत दर्ज कराने लई पुज गया। दस दिए कि ब्योता लड़की दा भी कीता गया मूँह काला। धूरी दे ब्याहे आशक नाल प्रेम संबंध रखने वाली माछीवाड़े की ब्योता लड़की का इश्क एक फोन मिस कॉल तो शुरू होया अते अज अंजाम तक पहुंच गया। यह लड़की एक कबीले नाल संबंध रखती है। यह भी जानकारी मिली है कि अज जो इन्हां दोवां ने प्रेम संबंधा लई फैसला रखा गया सी तां उत्थे इस आशक दा मूँह काला करन दे नाल नाल लड़की का भी मूँह काला किया गया। यह भी दसिया जा रहा है कि लड़की कई बच्चों की माँ है अते इन्हें दोवां दे प्रेम संबंधां नूं लै के पिछले कई दिनों तो वड्डा विवाद चल रहा सी। पीड़ित व्यक्ति ने माछीवाड़ा पुलिस थाने विखे अपने नाल होई इस घोर अपमान बारे पत्रकारां नूं जानकारी दिंदिया दस्सिया कि उह धूरी दा रहण वाला है। इस दे उत्ते संबंध माछीवाड़ा दी इक ब्योता लड़की नाल बन गए। उसने दस्सिया कि लड़की नाल पिछले 2.5 साल तो प्रेम संबंध हन। रवि ने दस्सिया कि लड़की भी इस नूं बहुत प्यार करदी है अते 2 दिन पहलां उह अहमदगढ़ रहे ने। इत्थों उन्हां नूं माछीवाड़ा विखे लड़की दे सहुरिआं ने ते होर परिवारक मैंबरां ने फैसले लई लेके आए सी। पीड़ित व्यक्ति ने दस्सिया कि उसनू माछीवाड़ा साहब विखे 9 दिन रखा गया ते उसने यह भी दोष लगाया कि उस कोलों 1,00,000 रुपए की मंग की गई। रवि ने दस्सिया कि पैसे ना देने ते अज लड़की दे सहुरे ते होर परिवारक मैंबरां ने उसका सिर गंजा किया। इत्थों तक मेरे सिर विच पेशाब भी पाया। यह सब कुछ करन तो बाद फिर उन्होंने मेरा मूँह काला कर गल विच जुत्तियां दा हार पा के मेरी बहुत बेइज्जती की है। रवि ने कहा कि उसका बहुत वड्डा अपमान होया अते यही घिनौनी घटना नूं अंजाम देण वालिआं खिलाफ सख्त तो सख्त कार्रवाई की जाए। मेरा नाम सर रवि है जी, मैं धूरी का रहने वाला हूं। यह मामला यही सी भी साडी पंचायत का फैसला आता जी। लड़की नाल मेरे कोल सिर्फ मिस कॉल तो होया जी, मिस कॉल से प्यार होया 2.5 साल हो गया प्यार होए नूं। ओ लड़की नाल है? हां जी 2.5 साल हो गए। लड़की माछवाड़ी दी इंदा कलोनी जी। बेटी गई सी जी अहमदगढ़ ओनू लैन वास्ते जा रही सी। चल तू भी 10 मिनट आ जा, चाह चू पी लैने उतो मल कठा करके पकड़ लिया। परिवार आऊगा दवांगे, मेरा परिवार नहीं आया फिर सानू लेके आईए भी जे नफा नुकसान होगा मैं जिम्मेवार हाँ। जो लत टुट बकूड़ी बिलकुल सही सलामत है, मुंडा सही सलामत है, जे इन्हां कुछ भी होगा कुछ भी कार्रवाई होगी या लड़ाई कुछ भी सिर पाड़ के जिम्मेवारी प्रधान जी तुहाडी होनी है। ਉਹ ਆਪਣੀ ਜ਼ਿੰਮੇਵਾਰੀ ਤੁਹਾਨੂੰ ਆਪਣੇ ਲੈ ਗਈ ਉੱਥੇ। ਹਾਂਜੀ ਮਾਛੋੜੇ ਸੀ ਆਇਆ 22 ਤਰੀਕ ਨੂੰ ਜੀ। 22 ਤਰੀਕ ਮਾਛੋੜੇ ਆ ਸਿੰਦਰ ਸਿੰਦਰ ਕੌਰ ਨੇ ਜੀ। ਮਾਛੋੜੇ ਆਈ ਫਿਰ ਕੀ ਮਾਛੋੜੇ 22 ਤਰੀਕ ਨੂੰ 22 ਤਰੀਕ ਨੂੰ ਆਇਆ, ਕਈ ਵਾਰ ਹਮਲੇ ਵੀ ਸਾਡੇ ਤੇ ਜੀ। ਅੱਛਾ ਉਹਦੀ ਵੀਡੀਓ ਵੀ ਵਾਇਰਲ ਹੈਗੀ ਹੈ, ਹਮਲੇ ਵੀ ਹੋਏ ਨੇ, ਕੁੜੀ ਨੂੰ ਖਿੱਚ ਕੇ ਲੈ ਜਾਂਦੇ ਸੀ। ਅੱਛਾ ਹਾਂਜੀ ਉਹਦੀ ਵੀਡੀਓ ਵੀ ਹੈਗੀ ਹੈ। ਉੱਥੇ ਕੀ ਹੋਇਆ, ਅੱਜ ਕੀ ਹੋਇਆ, ਅੱਜ ਛੋੜਨਾ ਕੀ ਹੋਇਆ? ਅੱਜ ਹੋਇਆ ਸੀ ਵੀ ਪੰਚਾਇਤ ਦਾ ਫੈਸਲਾ ਇਹ ਸੀ ਵੀ ਜੇ ਦਾ ਇਹਦਾ ਪਰਿਵਾਰ ਆ ਗਿਆ ਜੇ ਲੱਖੜੇ ਲੱਖ ਰੁਪਏ ਦੇਣਗੇ ਉਹ ਆ ਕੇ। ਹਾਂਜੀ ਇਹ ਪੈਸੇ ਮੰਗੇ ਵੀ ਕੁੜੀ ਦਾ, ਕੁੜੀ ਮੁੰਡੇ ਨੂੰ ਅਸੀਂ ਫੜ ਲਿਆ ਵੀ ਫੜਿਆ ਕੋਈ ਸਬੂਤ ਹੋਊਗਾ ਜੇ ਫੜਿਆ ਤਾਂ। ਪੈਸੇ ਮੰਗੇ ਕਿਹੜੇ ਕੁੜੀ ਵਾਲੇ ਪਰਿਵਾਰ ਮੈਂਬਰ ਨੇ ਕਿਹੜੇ ਹੋਏ? ਕੁੜੀ ਦੇ ਸਹੁਰੇ ਪਰਿਵਾਰ ਨੇ। ਹਾਂਜੀ ਪੈਸੇ ਮੰਗੇ। ਹਾਂਜੀ ਫਿਰ ਪੰਚਾਇਤ ਕੀ ਹੋਇਆ? ਫਿਰ ਪੰਚਾਇਤ ਜਦੋਂ ਮੇਰਾ ਪਰਿਵਾਰ ਨਹੀਂ ਆ ਸਕਿਆ ਅਸੀਂ ਦੇਣ ਚੁੱਕੇ ਹੈ ਹੀ ਨਹੀਂ ਸੀ ਪੈਸੇ ਜੀ, ਫਿਰ ਉਹਨਾਂ ਨੇ ਕੀ ਕੀਤਾ ਵੀ ਭਾਈ ਇਹ ਤਾਂ ਕੁਝ ਇਹਨਾਂ ਜੋਗਾ, ਮੇਰਾ ਜੀਜਾ ਵੀ ਆਇਆ ਸੀ ਅੱਜ ਜੀ, ਉਹਨਾਂ ਨੂੰ ਵੀ ਨਹੀਂ ਦੇ ਸਕਦੇ ਜੀ ਪੈਸੇ। ਫਿਰ ਉਹਨਾਂ ਨੇ ਕੀ ਕੀਤਾ, ਜਿਹੜੀ ਸ਼ਿੰਦਰ ਕੌਰ ਸੀ ਉਹਦਾ ਮਸਲਾ ਇਹੀ ਬਣਦਾ ਸੀ, ਉਹਦਾ ਹੱਕ ਇਹੀ ਬਣਦਾ ਸੀ ਵੀ ਕਾਨੂੰਨ ਦੇ ਮੁਤਾਬਿਕ ਉਹ ਪੁਲਿਸ ਦੇ ਹਵਾਲੇ ਮੈਨੂੰ ਕਰ ਦਿੱਤੀ, ਪੁਲਿਸ ਜੋ ਕਾਨੂੰਨ ਮੈਨੂੰ ਜੋ ਸਜ਼ਾ ਦਿੰਦੇ ਮੈਨੂੰ ਮਨਜ਼ੂਰ ਸੀ।
पर उन्होंने मेरे नाल बहुत बेअदबी की है। वो सहरे और शिंदर कौर ने वो सहरे परिवार मैं हुक्म आता, उन्होंने चौंक के बिठा के मैं मेरे पहला सब तो पहला ब्लेड सिर से ब्लेड फेड़िया, ब्लेड तो बाद उन्होंने मेरे सिर पर मूत पाया, मूत पेशाब पाया, पेशाब तो बाद उन्होंने मेरे जितने का हार पाया, फिर काला मुंह किया। ये हद तो बेअदबी हुई है जी, नहीं घुमाया नहीं है, बस उत्ते काला मुंह करके मोटरसाइकिल आ गए, मोटरसाइकिल मैं चलिया गया जी, मैं सीधा थाने जी पुकार मारने आया। अच्छा। मैंने इंसाफ चाहिए, मेरे ना बहुत बेअदबी हुई है हद तो वध। हाँ जी, मैं थाने हाँ जी कुड़ी का घर ला, कुड़ी के दियोर, एक कुड़ी का मासर से मासी मेन जड़ तो हुई है, उन्होंने कराया काम। ਮੇਰੀ ਉਮਰ ਜੀ 35-36 ਸਾਲ ਹੋ ਗਈ। ਕੰਮ ਬਸ ਦਿਹਾੜੀ ਮਜ਼ਦੂਰੀ ਕਰਦਾ, ਜਿਵੇਂ ਸਟਾਲਾਂ ਦੇ ਕੰਮ ਤੇ ਵਗਿਆ ਜੀ, ਜਾਂ ਚਾਦਰਾਂ ਦੇ ਕੰਮ ਤੇ ਵਗਿਆ ਜੀ। ਮੈਨੂੰ ਇਨਸਾਫ ਇਹ ਚਾਹੀਦਾ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਹੁਣ ਜੋ ਘਟਨਾ ਹੋਈ ਹੈ ਵੀ ਅੱਗੇ ਦੁਬਾਰੇ ਤੋਂ ਬਾਅਦ ਕੋਈ ਵੀ ਘਟਨਾ ਬੰਗਾਲਾ ਬਸਤੀ, ਇਹ ਇਹਨਾਂ ਨੇ ਆਪਣਾ ਕਾਨੂੰਨ ਬਣਾ ਲਿਆ, ਜੋਗੀ ਬਸਤੀ ਬਰਾਦਰੀ ਇਹਨਾਂ ਨੇ ਆਪਣਾ ਕਾਨੂੰਨ ਬਣਾ ਲਿਆ, ਹਾਂਜੀ ਇਹਨਾਂ ਨੇ ਆਪਣਾ ਲਹਿਦਾ ਕਾਨੂੰਨ ਬਣਾ ਲਿਆ ਵੀ ਇਹ ਕਾਨੂੰਨ ਮੁੜ ਕੇ ਬਣੇ ਆ। ਹਾਂਜੀ ਬੇਇੱਜ਼ਤੀ ਹੋਵੇ ਨਾ, ਹਾਂਜੀ ਅੱਛਾ ਮੇਰੀ ਮੰਗ ਇਹੀ ਹੈ ਵੀ ਹੁਣ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਸ ਤਰ੍ਹਾਂ ਮੇਰਾ ਉਹਨਾਂ ਨੇ ਕੀਤਾ, ਮੈਨੂੰ ਉਹਨਾਂ ਨੇ ਪਰਚਾ ਦਰਜ ਕਰਨਾ ਮੈਂ ਵੀ ਉਹ ਜ਼ਿੰਦਗੀ ਭਰ ਯਾਦ ਰੱਖਣਾ ਵੀ ਕਿਸੇ ਨੇ ਪਰਚਾ ਪਾਇਆ ਸੀ ਮੁੜ ਕੇ, ਅਸੀਂ ਵੀ ਕੋਈ ਵੀ ਸਾਡੀ ਬਰਾਦਰੀ ਕਿਸੇ ਦਾ ਕੋਈ ਸਿਰ ਨਾ ਮੁੜ ਸਕੇ, ਕਿਸੇ ਦੇ ਕੋਈ ਵਾਲ ਨਾ ਕਰ ਸਕੇ, ਕਿਸੇ ਦਾ ਕਾਲਾ ਮੂੰਹ ਨਾ ਕਰ ਸਕੇ, ਕੋਈ ਪਛਾਣ ਨਾ ਨਹੀਂ। ਕੁੱਟਮਾਰ ਨਹੀਂ ਸਾਨੂੰ ਹੱਥ ਲਾਇਆ, ਬਿਲਕੁਲ ਪਿਆਰ ਨਾਲ ਰੱਖਿਆ ਪ੍ਰਧਾਨ ਜੀ ਨੇ, ਸਾਨੂੰ ਰੋਟੀ ਪਾਣੀ ਸਭ ਕੁਝ ਦਿੱਤਾ ਉਹਨਾਂ ਨੇ। ਹਾਂਜੀ ਜਿਹੜੀ ਕੁੜੀ ਹੈ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ ਉਹ ਜਾਂ ਨਹੀਂ? ਨਹੀਂ ਜਦੋਂ ਹੋ ਜਾਣੀ ਕਿ ਮਾਪਿਆਂ ਦੇ ਨਾਲ ਕੋਲ ਜਾਂਦੀ ਸੀ ਉਦੋਂ ਤਾਂ ਉਹਨਾਂ ਦੇ ਹੱਕ 'ਚ ਬੋਲਦੀ ਸੀ ਗਵਾਹੀ, ਜਦੋਂ ਮੇਰੇ ਕੋਲ ਆਉਂਦੀ ਸੀ ਉਦੋਂ ਮੇਰੇ ਹੱਕ 'ਚ ਗਵਾਹੀ ਬੋਲਦੀ ਸੀ, ਯਾਨੀ ਕਿ ਉਹਦੀ ਵੀ ਅੱਜ ਉਹਦੇ ਵੀ ਕਾਲਾ ਮੂੰਹ ਕੀਤਾ ਜੀ। ਹਾਂ ਉਹਦੇ ਵੀ ਕੋਲ ਮੇਰੇ ਤੋਂ ਕਰਵਾਇਆ ਜੀ, ਕੁੜੀ ਨੇ ਕੁੜੀ ਦਾ ਮੇਰਾ ਮੂੰਹ ਵੀ ਕੁੜੀ ਤੋਂ ਕਰਵਾਇਆ ਤੇ ਉਹਦਾ ਮੂੰਹ ਵੀ ਮੇਰੇ ਤੋਂ ਕਰਵਾਇਆ। ਹਾਂਜੀ ਜਦੋਂ ਇਹ ਮਾਮਲਾ ਮਾਛੀਵਾੜਾ ਪੁਲਿਸ ਕੋਲ ਪੁੱਜਾ ਤਾਂ ਉਹਨਾਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਕਿ ਇੱਕ ਵਿਅਕਤੀ ਨੂੰ ਬੇਇੱਜ਼ਤ ਕਰਕੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਕੀਤੀ ਗਈ ਹੈ। ਇਸ ਮਾਮਲੇ ਦੀ ਜਾਂਚ ਹੁਣ ਸਮਰਾਲਾ ਦੇ DSP ਜਸਪਿੰਦਰ ਸਿੰਘ ਵੱਲੋਂ ਕੀਤੀ ਜਾ ਰਹੀ ਹੈ ਅਤੇ ਸ਼ਿਕਾਇਤਕਰਤਾ ਦੇ ਬਿਆਨ ਦਰਜ ਕਰ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅੱਜ ਇੱਕ ਸ਼ਾਮ ਨੂੰ ਇੱਕ ਰਵੀ ਸਨ ਆਫ ਮਾਲਟਾ ਦਾਸ ਧੂਰੀ ਦਾ ਰਹਿਣ ਵਾਲਾ ਇੱਕ ਬੰਦਾ ਥਾਣੇ ਹਾਜ਼ਰ ਆਇਆ। ਥਾਣੇ ਹਾਜ਼ਰ ਆ ਕੇ ਉਹਨੇ ਦੱਸਿਆ ਵੀ ਮੇਰੇ ਉਹਦੇ ਮੂੰਹ ਕਾਲਾ ਕੀਤਾ ਹੋਇਆ ਸੀਗਾ, ਗਲ ਦੇ ਵਿੱਚ ਉਹਦੇ ਗਾਰਲੈਂਡ ਆਫ ਜਿਹੜੀ ਸਲੀਪਰਸ ਉਹ ਪਾਈ ਹੋਈ ਸੀ ਅਤੇ ਉਹਦਾ ਜਿਹੜਾ ਸਿਰ ਸੀਗਾ ਉਹ ਗੰਜਾ ਕੀਤਾ ਹੋਇਆ ਸੀਗਾ। ਤਾਂ ਉਹਦੇ ਦੱਸਣ ਮੁਤਾਬਕ ਉਹ ਕਹਿੰਦਾ ਵੀ ਮੈਂ ਧੂਰੀ ਦਾ ਰਹਿਣ ਵਾਲਾ ਹਾਂ ਅਤੇ 21 ਅਗਸਤ ਨੂੰ ਉਹਨੂੰ ਅਹਿਮਦਗੜ੍ਹ ਤੋਂ ਮਤਲਬ ਕਿ ਕਿਸੇ ਨੇ ਚੱਕ ਲਿਆ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਉਹਦੇ ਦੱਸਣ ਮੁਤਾਬਕ ਉਹਨੂੰ ਮਾਛੀਵਾੜੇ ਰੱਖਿਆ ਗਿਆ ਕਿਸੇ ਜਗ੍ਹਾ 'ਤੇ ਅਤੇ ਅੱਜ ਉਹਦਾ ਮੂੰਹ ਕਾਲਾ ਕਰਕੇ ਉਹਦੇ ਗਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਹਾਰ ਪਾ ਕੇ ਅਤੇ ਉਹਨੂੰ ਛੱਡ ਦਿੱਤਾ ਗਿਆ। ਜਿਸ ਤੋਂ ਬਾਅਦ ਉਹ ਥਾਣਾ ਹਾਜ਼ਰ ਆਇਆ, ਅਸੀਂ ਇਸ ਮੁਕੱਦਮੇ ਦੀ ਇਹਦੀ ਜਿਹੜੀ ਇਨਕੁਆਇਰੀ ਕਰ ਰਹੇ ਹਾਂ, ਜੋ ਬੰਦੀ ਲੋੜੀਂਦੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਉਂਦੀ ਜਾਊਗੀ। ਸਰ ਕੁਛ ਪਤਾ ਲੱਗਿਆ ਵੀ ਕਿ ਕਿਡਨੈਪ ਕੀਤਾ ਗਿਆ ਜਾਂ ਕਿਸ ਤਰ੍ਹਾਂ ਉਹਦਾ ਵਿਵਹਾਰ ਕਿੱਦਾਂ ਦਾ ਸੀਗਾ ਜਿਨ੍ਹਾਂ ਨੇ ਉਹਨੂੰ ਰੱਖਿਆ? ਹਾਂਜੀ ਅਸੀਂ ਤਸਦੀਕ ਕਰ ਰਹੇ ਹਾਂ, ਇਸ ਸਟੇਜ 'ਤੇ ਤੁਹਾਨੂੰ ਕੁਛ ਨਹੀਂ ਕਹਿ ਸਕਦੇ, ਬਟ ਜਿਵੇਂ ਸਾਡੇ ਜੋ ਵੀ ਸਾਡਾ ਦੌਰਾਨੇ ਇਨਕੁਆਇਰੀ ਜੋ ਵੀ ਸਾਡੇ ਸਾਹਮਣੇ ਮਸਲਾ ਆਊਗਾ ਉਸ ਦੇ ਅਕੋਰਡਿੰਗ ਹੀ ਜਿਹੜੀ ਕਾਰਵਾਈ ਅਮਲ ਵਿੱਚ ਲਿਆ ਦਿੱਤੀ ਜਾਵੇਗੀ। ਕੁਛ ਦੱਸਿਆ ਕਿੰਨੇ ਬੰਦੇ ਸੀ, ਕੌਣ ਸੀ, ਕੁਛ ਦੱਸਿਆ ਹੋਣਾ ਉਹਦੇ ਜਿਹੜਾ? ਨਹੀਂ ਫਿਲਹਾਲ ਉਹਨੇ ਕੁਛ ਨਹੀਂ ਦੱਸਿਆ, ਉਹ ਬਸ ਇਹੀ ਕਹਿ ਰਿਹਾ ਮੈਨੂੰ 21 ਤਰੀਕ ਨੂੰ ਅਹਿਮਦਗੜ੍ਹ ਤੋਂ ਜਿਹੜਾ ਸੀਗਾ ਇਹ ਉੱਥੋਂ ਚੱਕਿਆ ਗਿਆ ਸੀਗਾ ਅਤੇ ਉਸ ਤੋਂ ਬਾਅਦ ਉਹਨੇ ਸਿੱਧਾ ਇੱਥੇ ਜਿਹੜਾ ਪੁਲਿਸ ਸਟੇਸ਼ਨ ਮਾਛੀਵਾੜਾ ਅਪੀਅਰ ਹੋਇਆ। ਉਸ ਤੋਂ ਬਾਅਦ ਜਿਹੜਾ ਤਕਰੀਬਨ 8-9 ਦਿਨ ਦਾ ਸਮਾਂ ਹੈ ਉਹ ਅਸੀਂ ਤਸਦੀਕ ਕਰ ਰਹੇ ਹਾਂ ਵੀ ਕੀ ਗੱਲ ਹੋਈ ਹੈ ਕੀ ਨਹੀਂ, ਅਤੇ ਆਹ ਜਦੋਂ ਤਸਦੀਕ ਕਰਨ ਤੋਂ ਬਾਅਦ ਜੋ ਲੋੜੀਂਦੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆ ਦਿੱਤੀ ਜਾਵੇਗੀ। ਕੋਈ ਬਿਆਨ ਵਗੈਰਾ ਲਿੱਤੇ ਗਏ ਨੇ ਜੀ? ਹਾਂਜੀ ਉਹਨੇ ਰਿਟਰਨ ਦਰਖਾਸਤ ਦੇਤੀ ਹੈ, ਅਸੀਂ ਮੁਤਾਬਕ ਦਰਖਾਸਤ ਦੀ ਕਾਰਵਾਈ ਕਰ ਦੇਵਾਂਗੇ। ਕੋਈ ਕੁੱਟਮਾਰ ਵੀ ਹੋਈ ਹੈ ਕੁਛ? ਹਾਂਜੀ ਉਹ ਐਲੀਗੇਸ਼ਨ ਲਾ ਰਿਹਾ ਵੀ ਮਤਲਬ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਅਸੀਂ ਉਹਦਾ ਮੈਡੀਕਲ ਕਰਵਾ ਰਹੇ ਹਾਂ, ਮੈਡੀਕਲ ਕਰਵਾ ਕੇ ਜੋ ਡਾਕਟਰੀ ਰਿਪੋਰਟ ਆਊਗੀ ਉਸ ਮੁਤਾਬਕ ਹੀ ਕਾਰਵਾਈ ਕਰ ਦਿੱਤੀ ਜਾਵੇਗੀ। ਠੀਕ।